मेरे वालों थानू सारे नूं ही प्यार भरी सत श्री अकाल जी। चलदे जी काम भीरो बहुत वधिया, ते धन गुरु नानक देव जी की कृपा दे नाल फसलां भी बहुत वधिया हो रही हैं। ते बाकी थोड़ा सारयां दा स्वागत है जी मेरे यूट्यूब चैनल सरबजीत महल ब्लॉग्स ते। बाबा सुख रखे थानू सारयां नूं ही, दुध धी पुत खुशियां खेड़े, थोड़े सारयां दी कमाईयां चौवन जी बरकतां। ते लो जी बज रहे आ खेतां कन्नी गेड़े, तो कणक जी अपनी जिहड़ी 27 दिन की हो गई जी, 31 तरीक नूं बीजी थी, अज 26 तरीक है। तो वीरो जिहड़ी दवाई करी थी अपने मोमो जी, उहदा रिजल्ट है जिहड़ा 1 नंबर बेनीफिट रहा, कख दा टक्का देखण नूं भी नहीं हैगा। चलो माड़ा मोटा जिहड़ा हैगा जम्मिया वा धान है जी, वह भी चलो हुण पानी लग जाना। तो एक पहला मीह पै लिया था, अपने यूरिया लाता था, तो हुण 5-4 दिन के विच देखदे भी पानी कणक ला दें नाले यूरिया। चलो बाकी पिछले कैमरे नाले थानू दिखाउंदा जी कणक, ते सरों भी बीजी भी उधर, राजू भाई भी कख वढ़न लग्या वा उहदे नाल भी मिलाउंदा, ते तुसीं बने रहो वीडियो दे नाल। लो भाई आ बीज होई भी सरों, सरों दी भी जिहड़ी आ गडाई करती राजू भाई ने। चलो वधिया है भाई अपने खेत दे विच, ते पर आ पत्ता है जिहड़ा जी सुंडी ने खाधा वा हैगा। चलो हो जूगा लोट। तो आ गई जी अपनी कणक, इधर देखो कणक कणक खड़ी है वीरो, डक्का कितने थानू कख दा नहीं दिखूगा। देखो मैं थानू सारी कणक च इधर घूम के दिखाऊंगा, आ लो कणक कणक जी टोटली चारों साइड। आ देखो जी मीह पे तो गिले रेह पिया था, कितने कितने पैर गड़दे थे, ये दिवाली वाले दिन 12 तरीक का रेह पिया वा जी। तो एक होर दिखाऊंगा इधर, कहिंदे जगह वेली दिखनी चाहिए सियाने बंदे नूं, वो फिर 18 ठिगियां करी हो जाता हूँ। हलो भाई बापू ने मेथे बीजते उरे, हाँ देखो आ खड़े मेथे, जड़ी जगह वेली वो कहना मैं कुछ ना कुछ करी जाना। हलो तो आए जी इधर अपनी कणक, लो मैं होर भी आ दल तुसी कहना भी कितने एक जगह दिखाई जाता खड़ा, पर होर भी दिखा दिता थानू। हाँ देखो कणक कणक खड़ी है वीरो वाहेगुरु की कृपा दे नाल, स्प्रे का इन्ना वधिया रिजल्ट है टोटली। नवे कोल ते भी थानू दिखाती है देखो, ते बाकी भाई आ देखो चूहा भी अपना हौली हौली काम करी जांदा, और चूहे का देखो कि कणू पता लग गया इत्थे ना दाणा तां विच धरती दे आया वा, जिहड़ा धाना दी बल उत्थी तां कढ़ी उन्ने आ देखो। ते आ लो और थानू मैं तजर्बा दिखाउंदा जी, इहदे पर आपां ने करती थी स्प्रे। तो इधर आ गई जी आ बिक्की बाई इन्हों की कणक, इन्होंने नहीं थी जी करी स्प्रे, इन्हों के कख देखो थानू दिखन लग जाना। आलो आ खड़ा आ देखो जी बिच बरसीन, आ गुल्ली डंडा देखो जी, आ गुल्ली डंडा हो लग गया, इन्ना स्प्रे का फर्क है। यही इधर अपनी कणक पर आ जवा लो, देख लो जी कणक कणक है सारी टोटली, इन्ना फर्क है जी स्प्रे का। इधर ये कणक के बच्चे स्प्रे हो ही नहीं, उरे गुल्ली डंडा होन लग गया, तो उधर बाकी आ देखो वो सारा ही वीरों गुल्ली डंडा देता खड़ा कि जम रहा है। तो बाकी उधर राजू भाई भी लगे वे कख बढ़न, वो नाल भी मिला बरसीन भाई, बरसीन के तो नज़ारे आ बढ़ होने दे, देखो जौ जौ पाए वे बिच जाते सीधी फांट धुरमुखे न। होर जी सत श्री अकाल जी, है लगे वा होर मैं टाइम देखना हों उतर गई नाले पता उस भी उतर गई भी ड्यूटी है, फिर खंड पाठ साहब चलते ये दिन तो वेले नहीं है गुरु नानक देव जी के गुरपुरब करके करके चल वेले भी हुण थोड़े अपने बंदे नूं इत्थे जोर पाउणा पैंदा कराउणा पैंदा, अज्ज असीं भोग पाया तुसे अच्छा मंडल गुरद्वारे गुरद्वारे हुण 2-3 ड्यूटी आ, 4 बजे तो बाद टाइम नहीं रहिंदा हैगा, दिन जदों छिप जांदा भी हुण टाइम हैगा 2 घंटे विच वेले महां कख पड़ जांदा, उस भी उतर गई नाले हुण नाले उस उतर गई, अज्ज मैनूं लगदी वी 4 बजे दुबारे पैण लग जाणी आ, जिहड़े साग बदल भाजी धुप्पा घट निकलदी अज्ज मनवा दस मीह दे सार लगदे आ, मीह दे सार नहीं हैगे मीह, अज्ज मैं तां खाल खुरचणी आ सूए पर कलू चला दी मोटर देखा, मैं तेन कहता भी पानी लगना कणक पानी ना कणक उगन लग गई पीली पीली हो गई सुकन लग गई पानी लगना कणक कल उ मैं चला दवा मोटर कल उ तू चला ला
ਕੱਲ ਨੂੰ ਮੈਂ ਉੱਥੇ ਭਰ ਦੇਣਾ ਤੂਰੇ ਭਰ ਦੇ ਪਰਸੋਂ ਉੱਥੇ ਭਰ ਲੈ ਮੋਰੇ ਭਰ ਦੇਣਾ ਚੱਲ ਠੀਕ ਆ ਤੇ ਕੱਲ ਵੀ ਤਾਂ ਮਤਲਬ ਰੇਹ ਪਾਈਏ ਪਹਿਲਾਂ ਹਾਂ ਪਹਿਲਾਂ ਰੇਹ ਪਾ ਦੇਣਾ ਰੇਹ ਛਿੱਟਾ ਦੇ ਦੇਣਾ ਕੋਈ ਦੇਖਦੇ ਤੱਤ ਉੱਤੇ ਜੇ ਮਿਲ ਗਿਆ ਨਹੀਂ ਮੈਂ ਤਾਂ ਬਸ ਰੇਹ ਪਾਉਣਾ ਹੈ ਵਿੱਚ ਬੂਸਟਰ ਪਾਉਣਾ ਵਿੱਚ ਇੱਕ ਬੂਸਟਰ ਆਹੋ ਫਿਰ ਇਹੀ ਚੀਜ਼ ਕਹਿੰਦਾ ਕੋਈ ਜੇ ਹੋਈ ਤਾਂ ਪਾ ਦਾਂਗੇ ਵਿੱਚ ਨਹੀਂ ਪਿਆ ਤਾਂ ਵੀ ਕੋਈ ਨਾ ਇੰਨਾ ਕਣਕ ਬਹੁਤ ਕੁ ਪਾਇਆ ਧਾਨਾਂ ਦੇ ਵਿੱਚ ਵਿੱਚੇ ਹਲੇ ਉਹ ਤੈ ਤਾਂ ਪਾਇਆ ਪਾ ਮੈਂ ਨੀ ਨਾ ਪਾਇਆ ਪੈਣਾ ਪਾਇਆ ਤੈ ਵੀ ਪਾਇਆ ਤੂੰ ਚੋਰੀ ਪਾਈ ਗਏ ਮੈਂ ਇੱਥੇ ਪਾਇਆ ਉਹਲੇ ਚੋਰੀ ਉਹ ਮੋਟਰ ਪਰ ਜ਼ਿਆਦਾ ਉੱਤ ਲੈ ਕੇ ਰੱਖਦਾ ਤੇ ਕੋਲੇ ਹੁੰਦਾ ਤਾਂ ਪਤਾ ਲਈ ਤੈ ਚਿੱਟੇ ਚਿੱਟੇ ਜੇ ਪਤਾ ਨੀ ਕਾਹਦੇ ਪਾਏ ਆ ਥੱਲੇ ਇੱਕ ਤਾਂ ਮੈਂ ਕਹਿੰਦਾ ਕਹਿੰਦਾ ਜੀ ਪਾ ਦਿੱਤਾ ਉਹ ਜਿਪਸਮ ਕਣਕ ਚ ਪਾਈ ਤਾਂ ਹੈਗੀ ਆ ਅਸੀਂ ਪਾਈ ਨਹੀਂ ਹੈਗੀ ਜਿਪਸਮ ਸੁਪਰ ਪਾਈ ਆ ਵਿੱਚ ਕਣਕਾਂ ਨਾ ਆ ਦੇਖ ਹੁਣ ਖੜਾ ਹੀ ਆਪਾਂ ਗਰਮੈਸ਼ ਪਈ ਹੈ ਰਾਤ ਨੂੰ ਮੈਂ ਡਿਊਟੀ 12 ਵਜੇ ਲਾ ਕੇ ਆਇਆ 10 ਵਜੇ ਗਿਆ ਕੋਈ ਠੰਡ ਨਹੀਂ ਲੱਗੀ ਹੈਗੀ ਸਮਝ ਕੀ ਪੈਰ ਨੰਗੇ ਤੇ ਪੈਰਾਂ ਦਾ ਪਤਾ ਲੱਗ ਜਾਂਦਾ ਮੈਂ ਤੈਨੂੰ ਚੌਥੇ ਕਿਹਾ ਨਹੀਂ ਵੀ ਕਣਕ ਨੂੰ ਪਾਣੀ ਲਾ ਦਈਏ ਮੈਂ ਤੈਨੂੰ ਇਸੇ ਗੱਲ ਕਰਕੇ ਕਿਹਾ ਮੈਨੂੰ ਨਾ ਪਹਿਲਾਂ ਮੀਂਹ ਦੱਸ ਦੇ ਤੇ ਵੀ 24-25 ਦਾ ਮੀਂਹ ਹੈ ਹੁਣ ਉਹ ਮੀਂਹ ਦੱਸਦੇ ਨਹੀਂ ਕਹਿੰਦੇ ਬੱਦਲ ਪਾਈ ਹੈ ਕਣਕ ਨੂੰ ਤਾਂ ਪਾਣੀ ਕਰਕੇ ਇਹ ਕਣਕ ਗਰਮੈਸ਼ ਕਰਕੇ ਵੱਧਦੀ ਹੈ ਥੱਲੇ ਤਿੱਖੜ ਦੀ ਘੱਟ ਹੈ ਜੇ ਇਹਦੇ ਪਰ ਹੀ ਠੰਡ ਪਵੇ ਨਾ ਮੇਰੀ ਖੜ ਜਾਂਦੀ ਹੈ ਹੁਣ ਪਾਣੀ ਦਾ ਮਤਲਬ ਲਈ ਪਾਣੀ ਨੇ ਰੋਕ ਲੈਣੀ ਹੈ ਥੋੜੀ ਜੀ ਤੇ ਭਾਈ ਆ ਦੇਖ ਹੁਣ ਉਹ ਖੱਤੀ ਦੇ ਵਿੱਚ ਇੱਕ ਡੱਕਾ ਵੀ ਗੁੱਲੀ ਡੰਡੇ ਦਾ ਦੇਖਣ ਨੂੰ ਨਹੀਂ ਹੈਗਾ ਇੱਕ ਡੱਕਾ ਇਹਦੇ 'ਚ ਗੁੱਲੀ ਡੰਡਾ ਚੱਲ ਪਿਆ ਵਿੱਚ ਇਹਨਾਂ ਵਿੱਚ ਐਜ ਤਾਂ ਮੈਂ ਕੱਲ੍ਹ ਦਿਖਾਇਆ ਵੀਡੀਓ 'ਚ ਬੇਬੀ ਸਿਰ ਵਾਲਾ ਮੰਗਣ ਜੰਮਿਆ ਪਿਆ ਦੇਖ ਲੈ ਐਕਣੇ ਤਸਵੀਰ ਵਾਲੀ ਜੇ ਮੈਂ ਕਹਿੰਦਾ ਵੀ ਇਹੋ ਜਿਹਾ ਕਦੇ ਕੰਮ ਅਸੀਂ ਦੇਖੇ ਨਾ ਜਿਹੋ ਜਿਹਾ ਸਾਡੇ ਸਪਰੇ ਨਾ ਕਰਦੇ ਲੈ ਸਾਫ ਪਾਈ ਖੱਤੀ ਹਰੇਕ ਹੀ ਕਹਿੰਦਾ ਏ ਕਣਕੇ ਕਣਕ ਦਿਖ ਰਹੀ ਹੈ ਕਣਕ ਦਿਖਦੀ ਮੇਰੇ ਐਕਣੇ ਸੂਏ ਭਾਰ ਵੀ ਇੱਥੇ ਵੀ ਟੋਲਣਾ ਪੈਂਦਾ ਕਿਤੇ ਵੀ ਜੇ ਲੱਜਿਆ ਵੇ ਫੇਰ ਜੇ ਮਿਲਦਾ ਉਹ ਵੀ ਸੁੱਕਣ ਲੱਗਿਆ ਵਾ ਮੀਂਹ ਦੇ ਗਲੇ ਜਿਹੜਾ ਹੁਣ ਆਪਾਂ ਨੇ ਆਹ ਪਾਣੀ ਲਾਉਣਾ ਇਹਨੇ ਫਰਕ ਪਾਵਾ ਦੇਣਾ ਯਾਨੀ ਪਾਣੀ ਕੱਲ੍ਹ ਨੂੰ ਲਾ ਦੇਣਾ ਫਿਰ ਇੰਨੇ ਜੇ ਕੱਲ੍ਹ ਨੂੰ ਚੱਲ ਮੈਂ ਪਰਸੋਂ ਚਲਾ ਲੂੰਗਾ ਕੱਲ੍ਹ ਨੂੰ ਥੋੜ੍ਹਾ ਜਿਹਾ ਬੀਜੀ ਹੈ ਚੱਲ ਕੋਈ ਨਹੀਂ ਦੇਖ ਲੈਂਦਾ ਕਿਹਾ ਮੈਂ ਹੀ ਬੱਲੇ ਹੀ ਭਰ ਦੇਵਾਂ ਬਾ ਫਿਰ ਦੋਵੇਂ ਚਲਾਉਣੀਆਂ ਚਲਾ ਲਈ ਮੈਂ ਕੱਲ੍ਹ ਨੂੰ ਬੀਜੀ ਹੈ ਮੈਂ ਤਾਂ 10 ਵਜੇ ਵਿਹਲਾ ਹੋ ਜਾਣਾ ਮੈਂ ਨਹੀਂ ਹੋਣਾ 10 ਵਜੇ ਵਿਹਲਾ ਹੋ ਜਾਣਾ 10 ਨਹੀਂ 11 ਵਜੇ ਹੋ ਜਾਣਾ ਜਦ ਕਿ ਲੈਟ ਆਉਂਦੇ ਹੁਣ ਲੈਟ ਆਈ ਵੀ ਹੈ ਸ਼ਾਮ ਤੱਕ ਰਹਿਣੀ ਹੈ ਅਸੀਂ ਤਾਂ ਬੱਲੇ ਚਲਾ ਰਹੇ ਦੋ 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 ਘੰਟੇ ਦਾ ਕੰਮ ਆਪਣੇ ਕਿਹੜੇ ਟਾਈਮ ਜ਼ਿਆਦਾ ਲੱਗਦਾ ਤੋੜੀਆਂ ਨੇ ਕੁਣਾ ਬਾਈ ਚਾਲ ਜੀ ਨਹੀਂ ਤੋਰੀ ਬਰਸੀਂ ਚ ਯਾਰ ਬਾਈ ਇੱਥੇ ਹੀ ਹੁੰਦਾ ਤੋੜੀਆਂ ਨਾ ਪੱਕ ਲਿਆ ਆ ਤੋੜੀਆਂ ਸਾਹ ਵਾਲੇ ਨਿਕਲੀਆਂ ਫਲੀਆਂ ਨਿਕਲੀਆਂ ਤੋੜੀਆਂ ਵੀ ਤੋੜੀਆਂ ਨੂੰ ਫਲੀਆਂ ਨਿਕਲੀਆਂ ਇੱਕ ਬਰਸੀਂ ਮੰਗਲਾ ਦਾ ਪਾਣੀ ਇਹ ਪਰ ਸਪਰੇ ਕਰੀ ਦੀ ਉਹਦੇ ਕਰਕੇ ਥੋੜਾ ਜਿਹਾ ਪਾਣੀ ਰੋਕਾ ਤਾਂ ਫਿਰ ਮੈਂ ਪਾਣੀ ਲਾਤਾ ਪਾਣੀ ਲਾਤਾ ਫਿਰ ਮੀਂਹ ਆਪਣੇ ਪਿਆ ਬਹੁਤ ਭਰ ਕੇ ਉਹਨੇ ਮੈਂ ਕਰਿਆ ਪਰ ਬਰਸੀਂ ਬਹੁਤ ਆ ਹੁਣ ਮੈਂ ਨਹੀਂ ਕਹਿੰਦਾ ਵੀ ਹੁਣ ਵਧੇ ਇਹ ਮੈਂ ਤਾਂ ਕਹਿੰਦਾ ਇੱਥੇ ਖੜਾ ਰਿਹਾ ਹੌਲੀ ਹੌਲੀ ਚੱਲੀ ਇਹ ਹਲੇ ਇਹਦੇ ਗੱਲ ਮਹੀਨਾ ਨਿਕਲਣਾ ਇੱਧਰ ਨੂੰ ਇਹ ਯਾਰ ਮੰਡਲੀ ਸਭਾ ਹੁੰਦੀ ਜਨਵਰੀ ਦੇ ਵਿੱਚ ਨਾ ਜਦ ਮੁੱਕਦਾ ਦੂਈ ਵਾਰ ਨੂੰ ਜਦ ਵਾਢਾ ਲਾਉਣਾ ਦੇ ਦੂਈ ਵਾਰ ਨੂੰ ਜਦ ਵਾਢਾ ਲੱਗਦਾ 20 ਜਨਵਰੀ ਨੂੰ ਵਾਢਾ ਤੂੰ ਐਂ ਕਹਿੰਦਾ ਇੱਕ ਮਹਿਸ ਹੈ ਉੱਥੇ ਹਲੇ ਸੂਏ ਪਾਰ ਖੜਾ ਐਨੀ ਮੈਂ ਪੰਡ ਉੱਥੇ ਦੇ ਲਿਆਉਂਦਾ ਆ ਪਾਉਂਦਾ ਟਾਈਮ ਮੰਨਣਾ ਮਖੌਲ ਮੈਂ ਸਵੇਰ ਨੂੰ 4 ਵਜੇ ਉੱਠ ਕੇ ਕੱਖ ਪਾਇਆ ਇੱਕ ਫੁੱਟ ਜਗ੍ਹਾ ਵੀ ਸੁੱਕੀ ਨਹੀਂ ਦੀ ਇੰਨਾ ਪਿਸ਼ਾਬ ਕਰਦੇ ਡੰਗਰ ਹਰਿਆਈ ਆ ਹੁਣ ਹਰਿਆਈ ਕਰਕੇ ਆ ਕੰਮ ਨੁਕਸ ਬਹੁਤ ਆ ਤਾਂ ਹੀ ਤਾਂ ਕਹਿੰਦੇ ਆ ਦਿਨਾਂ ਦੇ ਵਿੱਚ ਨਾ ਉਹ ਪੱਤੀ ਪਾਉਣ ਲੱਗ ਜਾਂਦੇ ਤੇ ਹਾਂ ਥੋੜੀ ਜਗ੍ਹਾ ਨੇ ਜੇ ਪੱਤੀ ਪਾਈ ਹਾਂ ਡੰਗਰ ਨੂੰ ਬਾਥਰੂਮ ਨਹੀਂ ਹੋਗਾ ਪੱਤੀ ਬਹੁਤ ਸੋਕਦੀ ਹੈ ਪਰਾਲੀ ਯਾਰ ਪੱਤੀ ਦਾ ਹੀ ਕੰਮ ਹੈ ਬਸ ਬਸ ਦੋਹੇ ਚੀਜ਼ਾਂ ਦਾ ਹੁਣ ਬਰਸੀਨ ਜ਼ਿਆਦਾ ਕਰਕੇ ਥੋੜਾ ਜਿਹਾ ਪਾਉਣਾ ਪੈਂਦਾ ਤੇ ਆਪਣੀਆਂ ਕਣਕਾਂ ਨੂੰ ਪਾਣੀ ਵੀ ਲੱਗਣ ਲੱਗ ਗਿਆ ਆਪਣੇ ਲਾ ਕੇ ਹਲੇ ਗਵਾਂਢੀਆਂ ਦੇ ਖੇਤੇ ਛੱਡਿਆ ਵਾ ਕੇ ਇਹ ਤੇ ਜੇ ਬਰਸੀਨ ਵੀ ਜਾਣਾ ਦੇ ਇਹ ਤੇ ਬਰਸੀਨ ਬੀਜਿਆ ਜਾਣਾ ਦੇਖ ਲੈ ਕਦ ਮੁਕਾਬਲਾ ਕਰਨਾ ਇੱਥੇ ਵਾਢਾ ਤੇ ਹੋਣਾ ਦੂਈ ਵਾਰ ਇਕੱਠੀ ਵੱਢ ਹੋਗੀ ਨਹੀਂ ਮੈਂ ਨਹੀਂ ਕਹਦਾ ਦੂਈ ਵੀ ਪਹਿਲਾਂ ਚੱਲ ਪੈਣੀ ਆ ਪਰ ਤਿਆਰੀ ਹੈ ਖਾਲ ਖੁਰਚ ਹੋਣ ਲੱਗ ਗਈ ਅੱਜ ਕੱਲ੍ਹ ਤੇ ਕਰ ਦੇਣਾ ਤਿਆਰ ਲੱਗ ਗਿਆ ਬਾਈ ਵੀਰਜੀ ਉਹ ਲੱਗਿਆ ਵਾ ਦੇਖੋ ਬੰਦਾ ਖਾਲ ਵੀ ਲੰਬੀ ਆਉਣੀ ਹੈ ਹੈ ਖਾਲ ਆਪਣਾ ਵੀ ਇੱਕਣਾ ਹੀ ਹੁੰਦੇ ਤੇ ਚੱਲ ਹੌਲੀ ਹੌਲੀ ਸੁਧਾਰ ਆ ਗਿਆ ਬਹੁਤ ਬਾਈ ਬਹੁਤ ਟਾਈਮ ਦਾ ਫਰਕ ਪੈਂਦਾ ਜਾਂਦਾ ਬਹੁਤ ਫਰਕ ਪੈਂਦਾ ਜਾਂਦਾ ਜਨਾਬ ਕਹਿੰਦੇ ਚਲੋ ਬਾਈ ਅੱਗੇ ਦੇਖ ਦੋ ਧਾਨ ਝਾੜਨੇ ਪਹਿਲਾਂ ਆ ਬਾਥਾਂ ਕਿਲ ਝਾੜਿਆ ਸੀ ਅਸੀਂ ਆ ਖੱਤੀਆਂ ਹੁੰਦੀਆਂ ਦੀਆਂ ਵੱਢਣੇ ਆਪੇ ਫਿਰ ਮੰਜੇ ਦੇ ਨਾ ਜਿਹਦੇ ਸਰਾਣਾ ਹੁੰਦਾ ਤਾਂ ਉਧਰਲੇ ਪਾਸੇ ਟੋਕਰੀ ਬੰਨ ਲੈਣੀ ਉੱਪਰ ਰੱਸੀਆਂ ਟੋਕਰੀ ਵੀ ਝਾੜਦੇ ਦੇਖਿਆ ਦੇਖੀ ਜਾਣ ਵੀ ਕਾਢੇ ਦੀ ਗੈਲ ਲੱਗਦੀ ਹੈ ਚੱਲ ਹੌਲੀ ਹੌਲੀ ਭਈਏ ਝਾੜ ਲੱਗ ਗਏ ਫਿਰ ਪਰਾਲੀ ਫੁੱਲਣੀ ਸੁਕਾਉਣੀ ਦੋ ਤਿੰਨ ਦਿਨ ਗਰਾ ਚੋਰੀਆਂ ਲਾਉਣ ਲੱਗ ਗਏ ਹਾਂ ਫਿਰ ਉਹ ਟੁੱਕਣੀ ਮਸ਼ੀਨ ਹੱਥਾਂ ਕੇ ਟੁੱਕਦਾ ਮੈਂ ਆਪ ਟੁੱਕੀ ਹੈ ਮੈਂ ਵੀ ਉਹ ਦੇਖੀ ਜਾਣੀ ਵੀ ਕਾਦ ਲੱਗਦੀ ਹੈ ਉਹਨੂੰ ਟੁੱਕੇ ਟੁੱਕਾ ਉਹਦੇ ਬਾਅਦ ਉਹ ਪਰਾਲੀ ਚੱਲਦੀ ਰਹੀ ਫਿਰ ਪੂਲੀਆਂ ਆ ਗਈਆਂ ਬੰਨਣ ਲੱਗ ਗਏ ਅੱਜ ਕੱਲ੍ਹ ਬਹੁਤ ਆਰਾਮ ਹੋ ਗਿਆ ਪੂਲੀਆਂ ਵਾਲਾ ਫਿਰ ਪੂਲੀਆਂ ਦਾ ਗਰਾ ਲਾਉਣਾ ਸਿਖਾ ਸੁਖ ਕੇ ਹੁਣ ਉਹ ਵੀ ਕੰਮ ਖਤਮ ਹੋ ਗਿਆ ਮਸ਼ੀਨੇ ਵੱਢਦੀ ਹੈ ਤੂੜੀ ਵੀ ਥਰੈਸ਼ਗਾ ਕੱਢਣੀ ਤਾਂ ਮਸੋ ਸਰਦਾ ਤਾਂ ਪਰਾਲੀ ਰੱਖਣੀ ਤਾਂ ਮਸੋ ਸਰਦਾ ਹੁਣ ਮਸ਼ੀਨ ਕਰੇ ਬਣਾ ਲਿਆ ਉਹਦੇ ਗੱਲੇ ਸਰੀ ਜਾਂਦਾ ਸਾਰਾ ਦੇਖ ਲੈ ਹਨਾ ਕਿੱਡਾ ਕਰਾ ਲਾਉਂਦੇ ਤੇ ਹਾਂ ਦੇਖ ਲੈ ਜਮਾ ਹੀ ਇੱਥੇ ਬਾਈ ਆਹ ਮੋਟਰ ਪਰ ਅਸੀਂ ਘੱਟੋ ਘੱਟ 8-7 ਕਿੱਲਿਆਂ ਦੀ ਪਰਾਲੀ ਟੁੱਕ ਦਿੰਦੇ ਤੇ ਠੀਕ ਨਹੀਂ ਚਲੋ ਬਾਈ ਵੀ ਹੁਣ ਵੀ ਉਹੀ ਕੰਮ ਹੈ ਸਭ ਕੁਝ ਚੱਲੀ ਜਾਂਦਾ ਇੱਕ ਨੇ
सही गल है। चलो चल रहा जी काम।